Hello, this is Deep, your friend, teacher, and guide. You all guys are commendable learners, no doubt, and I am welcoming you very cordially to our channel Global Gyan. Dear viewers, ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ ਰਿਗਾਰਡਿੰਗ ਇੰਗਲਿਸ਼ ਲੈਂਗੁਏਜ ਸੋ ਆਪਣੀ ਕਾਪੀਜ਼ ਐਂਡ ਪੈਨਸ ਚੱਕ ਲਵੋ ਤਾਂ ਜੋ ਤੁਸੀਂ ਉਹ ਹਰ ਇਨਫੋਰਮੇਸ਼ਨ ਨੂੰ ਨੋਟ ਕਰ ਸਕੋ ਜੋ ਕਿ ਇੰਗਲਿਸ਼ ਦੇ ਚਾਰੋਂ ਮੋਡਿਊਲਸ ਲਾਈਕ ਸਪੀਕਿੰਗ ਰੀਡਿੰਗ ਰਾਈਟਿੰਗ ਐਂਡ ਲਿਸਨਿੰਗ ਲਈ ਬਹੁਤ ਹੀ ਜ਼ਰੂਰੀ ਹੈ ਆਈ ਐਮ ਐਬਸੋਲਿਊਟਲੀ ਸ਼ੋਰ ਕਿ ਅੱਜ ਤੋਂ ਬਾਅਦ ਤੁਹਾਡਾ ਐਟੀਟਿਊਡ ਅੰਗਰੇਜ਼ੀ ਭਾਸ਼ਾ ਲਈ ਬੋਰਿੰਗ ਨਹੀਂ ਰਹੇਗਾ ਬਲਕਿ ਤੁਸੀਂ ਬਹੁਤ ਹੀ ਇੰਟਰਸਟ ਨਾਲ ਇੰਗਲਿਸ਼ ਲੈਂਗੁਏਜ ਨੂੰ ਇਫੈਕਟਿਵਲੀ ਲਰਨ ਕਰਨਾ ਸ਼ੁਰੂ ਕਰੋਗੇ ਬਟ ਇਸ ਤੋਂ ਪਹਿਲਾਂ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਈਜ਼ੀਲੀ ਪ੍ਰੋਵਾਈਡ ਹੋਵੇ Here, I would like to start with a very beautiful phrase, and the phrase is English is the major window on the modern world. ਜਿਸ ਦਾ ਮੀਨਿੰਗ ਹੈ ਆਧੁਨਿਕ ਦੁਨੀਆ ਵਿੱਚ ਅੰਗਰੇਜ਼ੀ ਪ੍ਰਮੁੱਖ ਖਿੜਕੀ ਹੈ So today's tutorial, I would discuss the initial information about English language and its importance. So ਹਰੇਕ ਭਾਸ਼ਾ ਮਾਣ ਹੁੰਦੀ ਹੈ ਉਹਨਾਂ ਲੋਕਾਂ ਦਾ ਜੋ ਇਸ ਨੂੰ ਯੂਜ਼ ਕਰਦੇ ਹਨ ਬਿਕਾਜ਼ ਲੈਂਗੁਏਜ ਹੀ ਇੱਕ ਜ਼ਰੀਆ ਹੈ ਜਿਸ ਰਾਹੀਂ ਅਸੀਂ ਆਪਣੇ ਮਨ ਦੇ ਭਾਵਾਂ ਨੂੰ ਦੁਨੀਆ ਅੱਗੇ ਐਕਸਪ੍ਰੈਸ ਕਰਦੇ ਹਾਂ ਰਾਈਟ ਸੋ ਗੱਲ ਕਰਦੇ ਹਾਂ ਇੰਗਲਿਸ਼ ਲੈਂਗੁਏਜ ਦੀ ਨੋ ਡਾਊਟ ਅੰਗਰੇਜ਼ ਲੋਕਾਂ ਦੀ ਭਾਸ਼ਾ ਹੈ ਬਟ ਰਿਐਲਿਟੀ ਇਹ ਹੈ ਕਿ ਦਿਸ ਲੈਂਗੁਏਜ ਇਜ਼ ਯੂਜ਼ਡ ਆਲਮੋਸਟ ਇਨ ਆਲ ਦ ਕੰਟਰੀਜ਼ ਆਫ ਦ ਵਰਲਡ ਰਾਈਟ ਇੰਗਲਿਸ਼ ਲੈਂਗੁਏਜ ਦਾ ਜ਼ਿੰਦਗੀ ਦੇ ਹਰੇਕ ਫੀਲਡ ਵਿੱਚ ਬਹੁਤ ਹੀ ਮੇਜਰ ਰੋਲ ਹੈ ਫਿਰ ਚਾਹੇ ਉਹ ਸੋਸ਼ਲ ਪੋਲੀਟੀਕਲ ਐਕੈਡੈਮਿਕ ਕਲਚਰਲ ਔਰ ਇਕੋਨੋਮਿਕ ਹੋਵੇ ਇੰਗਲਿਸ਼ ਲੈਂਗੁਏਜ ਹੋਲਡਸ ਅ ਸਿਗਨੀਫਿਕੈਂਟ ਵੈਲਿਊ ਓਕੇ ਹੁਣ ਗੱਲ ਕਰਦੇ ਹਾਂ ਇੰਗਲਿਸ਼ ਲੈਂਗੁਏਜ ਦੀ ਕੀ ਇੰਪੋਰਟੈਂਸ ਹੈ ਸਾਡੇ ਦੇਸ਼ ਇੰਡੀਆ ਵਿੱਚ ਰਾਈਟ ਇਨ ਇੰਡੀਆ ਵੇਅਰ ਐਵਰ ਵੀ ਗੋ ਇੰਗਲਿਸ਼ ਇਜ਼ ਯੂਜ਼ਡ very much almost in every circle. While passing through the bazaars, we find that majority of the boards hanging in front of the shops are in English. Even in the cinema halls, in the hotels and restaurants, in the offices of administration, almost every record is in English. Okay? Next is at home, in business, in studies, in routine talks. ਹਰ ਜਗ੍ਹਾ ਇੰਗਲਿਸ਼ ਹੀ ਯੂਜ਼ ਕੀਤੀ ਜਾਂਦੀ ਹੈ ਈਵਨ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਈ ਅਜਿਹੇ ਲੋਕ ਜੋ ਇਲਿਟਰੇਟ ਹਨ ਜੋ ਅਨਪੜ੍ਹ ਹਨ ਉਹ ਵੀ ਕਾਫੀ ਹੱਦ ਤੱਕ ਕਈ ਵਰਡਸ ਅਜਿਹੇ ਯੂਜ਼ ਕਰਦੇ ਹਨ ਆਪਣੀ ਡੇਲੀ ਰੂਟੀਨ ਵਿੱਚ ਜੋ ਕਿ ਇੰਗਲਿਸ਼ ਲੈਂਗੁਏਜ ਨੂੰ ਐਕਸਪ੍ਰੈਸ ਕਰਦੇ ਹਨ ਰਾਈਟ ਸੋ ਅਸੀਂ ਦੇਖ ਸਕਦੇ ਹਾਂ ਕਿ ਇੰਡੀਆ ਵਿੱਚ ਇੰਗਲਿਸ਼ ਲੈਂਗੁਏਜ ਦੀ ਕਿੰਨੀ ਇੰਪੋਰਟੈਂਸ ਹੈ ਓਕੇ ਨਾਓ ਵੀ ਸੀ that how English is a link language. Yes, English is a language which links among different states of India. Okay ji, because people living in different states speak their own regional languages. Like ਜਦੋਂ ਇੰਡੀਆ ਦੇ ਜਿੰਨੇ ਵੀ ਸਟੇਟਸ ਨੇ ਠੀਕ ਹੈ ਉਹਨਾਂ ਸਟੇਟਸ ਨੂੰ ਜੋ ਵੀ ਲੋਕ ਬਿਲੋਂਗ ਕਰਦੇ ਨੇ ਤਾਂ ਉਹ ਆਪਣੀ ਡੇਲੀ ਟਾਕ ਲਈ ਉਹ ਆਪਣੀ ਰੀਜਨਲ ਲੈਂਗੁਏਜ ਨੂੰ ਹੀ ਪ੍ਰੈਫਰੈਂਸ ਦਿੰਦੇ ਹਨ ਓਕੇ ਬਟ ਔਨ ਦ ਅਦਰ ਹੈਂਡ ਕੀ ਹੁੰਦਾ ਹੈ ਜਦੋਂ ਇਹ ਲੋਕ ਇੱਕ ਕਾਮਨ ਪਲੈਟਫਾਰਮ 'ਤੇ ਇਕੱਠਾ ਹੁੰਦੇ ਹਨ then they use only the English language to express their emotions and feelings okay so here we can say that English language is a link language among the different states of India right now we just see how English language is very much important in the educational perception English has great educational importance. It has been the medium of instruction in the schools and colleges.
ਠੀਕ ਹੈ ਜੀ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਹਰ ਕਾਲਜ, ਹਰ ਸਕੂਲ ਵਿੱਚ ਇੰਗਲਿਸ਼ ਮੀਡੀਅਮ ਨੂੰ ਹੀ ਤਰਜੀਹ ਦਿੱਤੀ ਜਾਂਦੀ ਹੈ, ਰਾਈਟ। ਅਤੇ ਜਿਹੜੇ ਪੇਰੈਂਟਸ ਨੇ ਉਹ ਵੀ ਜ਼ਿਆਦਾ ਐਕਸਾਈਟਿਡ ਨੇ ਕਿ ਸਾਡੇ ਬੱਚੇ ਜਿਹੜੇ ਆ ਉਹ ਇੰਗਲਿਸ਼ ਮੀਡੀਅਮ ਸਕੂਲ ਵਿੱਚ ਹੀ ਆਪਣੀ ਸਟੱਡੀ ਜਿਹੜੀ ਹੈ ਉਹ ਕੰਪਲੀਟ ਕਰਨ। ਓਕੇ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਹਾਇਰ ਐਜੂਕੇਸ਼ਨ ਇਨ ਸਾਇੰਸ, medicine, engineering, technology, etc. is not possible without English. Ki how English is very much important in trade, industry, and commerce. So, English plays an important role in the industrial and commercial life of the country. All correspondence is done mainly in English. ਠੀਕ ਹੈ ਜੀ। ਸਾਡੀ ਇੰਡਸਟਰੀਜ਼ ਵਿੱਚ, ਵਪਾਰਿਕ ਕੇਂਦਰਾਂ ਵਿੱਚ ਜੋ ਵੀ ਲੇਖੇ ਜੋਖੇ ਦਾ ਕੰਮ ਹੁੰਦਾ ਹੈ, ਲਿਖਾਈ ਪੜ੍ਹਾਈ ਦਾ ਕੰਮ ਹੁੰਦਾ ਹੈ, that has been done only in English. ਠੀਕ ਹੈ। So national and international trade, development of industry, and even the working in commercial establishments take place in English. ਇੱਕ ਬਹੁਤ ਹੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਨਾਂ ਫੀਲਡਸ ਵਿੱਚ ਕੰਮ ਕਰਦੇ ਹੋਏ ਜਿਹੜੇ ਵਰਕਰਸ ਨੇ ਉਹਨਾਂ ਦੀ ਪ੍ਰੋਗਰੈਸ ਵੀ ਇਸ ਬੇਸ 'ਤੇ ਹੁੰਦੀ ਹੈ ਕਿ ਉਹਨਾਂ ਨੂੰ ਕਿੰਨੀ ਨੌਲੇਜ ਹੈ ਇਨ ਇੰਗਲਿਸ਼ ਲੈਂਗੁਏਜ, ਰਾਈਟ। ਇਫ ਦ ਵਰਕਰਸ ਹੈਵ ਐਡਿਕੁਏਟ ਨੌਲੇਜ ਆਫ ਇੰਗਲਿਸ਼, ਦੈਨ ਉਹਨਾਂ ਦੀ ਜਿਹੜੀ ਪ੍ਰੋਗਰੈਸ ਆ ਗ੍ਰੈਜੂਅਲੀ ਇਨਕਰੀਜ਼ ਹੁੰਦੀ ਜਾਏਗੀ ਡੇ ਬਾਏ ਡੇ। ਓਕੇ ਜੀ। ਸੋ ਮੁੱਕਦੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਇੰਗਲਿਸ਼ ਇਜ਼ ਦ ਓਨਲੀ ਵਿੰਡੋ ਔਨ ਦ ਵਰਲਡ। ਮਤਲਬ ਇਹ ਹੈ, ਚਾਹੇ ਤੁਸੀਂ ਚਾਈਨਾ ਚਲੇ ਜਾਓ, ਅਮਰੀਕਾ ਚਲੇ ਜਾਓ, ਆਸਟ੍ਰੇਲੀਆ ਚਲੇ ਜਾਓ, ਕੈਨੇਡਾ ਚਲੇ ਜਾਓ, ਯੂਰਪ ਚਲੇ ਜਾਓ, ਬੇਸ਼ੱਕ ਤੁਹਾਨੂੰ ਉਹਨਾਂ ਦੇਸ਼ਾਂ ਦੀ ਰੀਜਨਲ ਲੈਂਗੁਏਜ ਬਾਰੇ ਕੋਈ ਵੀ ਨੌਲੇਜ ਨਹੀਂ ਹੈ, ਬਟ ਇਫ ਯੂ ਹੈਵ ਅ ਗੁੱਡ ਨੌਲੇਜ ਆਫ ਇੰਗਲਿਸ਼ ਦੈਨ ਯੂ ਕੈਨ ਅਚੀਵ ਐਵਰੀਥਿੰਗ। ਠੀਕ ਹੈ ਜੀ। ਜੇ ਤੁਹਾਨੂੰ ਇੰਗਲਿਸ਼ ਲੈਂਗੁਏਜ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੇਸ਼ਾਂ ਵਿੱਚ ਜਾ ਕੇ ਵੀ ਬਹੁਤ ਹੀ ਗੁੱਡ ਵੇ ਨਾਲ ਸਰਵਾਈਵ ਕਰ ਸਕਦੇ ਹੋ। ਸੋ ਵੀ ਕੈਨ ਸੇ ਕਿ ਇੰਗਲਿਸ਼ ਇਜ਼ ਅ ਵਿੰਡੋ ਔਨ ਦ ਵਰਲਡ। ਸੋ ਇਹ ਮਸਟ ਹੈ ਕਿ ਤੁਹਾਨੂੰ ਨੌਲੇਜ ਹੋਣੀ ਹੀ ਚਾਹੀਦੀ ਹੈ ਇੰਗਲਿਸ਼ ਲੈਂਗੁਏਜ ਬਾਰੇ, ਰਾਈਟ। ਸੋ ਇਹ ਤਾਂ ਸੀ ਕਿ ਇੰਗਲਿਸ਼ ਲੈਂਗੁਏਜ ਹੈ ਕੀ ਐਂਡ ਇਸ ਦੀ ਕਿੰਨੀ ਕੁ ਇੰਪੋਰਟੈਂਸ ਹੈ ਸਾਡੀ ਲਾਈਫ 'ਚ। ਆਈ ਹੋਪ ਤੁਹਾਨੂੰ ਸੁਣਨ 'ਚ ਤਾਂ ਬਹੁਤ ਚੰਗਾ ਲੱਗਾ ਹੋਵੇਗਾ, ਬਟ ਨਾਓ ਅ ਬਿਗ ਕੁਐਸਚਨ ਅਰਾਈਜ਼ਸ ਹੇਅਰ, how we can gain the perfect knowledge in English, whether it is speaking, listening, reading or writing. ਹਾਂਜੀ, ਕੀ ਕਿਹਾ? ਨਹੀਂ, ਇੰਗਲਿਸ਼ ਸਿੱਖਣ ਲਈ ਕੋਈ ਮੰਤਰਾ ਜਾਂ ਟੋਟਕਾ ਥੋੜੀ ਹੈ, ਬਟ ਹਾਂ there are certain rules and guidelines ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਵੀ ਬਣ ਸਕਦੇ ਹੋ ਮਾਸਟਰਸ ਇਨ ਇੰਗਲਿਸ਼। ਸੋ ਚਲੋ ਗੱਲ ਕਰਦੇ ਹਾਂ ਉਹਨਾਂ ਰੂਲਸ ਐਂਡ ਗਾਈਡਲਾਈਨਸ ਬਾਰੇ। ਸਭ ਤੋਂ ਪਹਿਲਾ ਰੂਲ ਹੈ ਫਲੂਐਂਸੀ ਐਂਡ ਕੋਹੇਰੈਂਸ, ਰਾਈਟ। ਹੇਅਰ ਫਲੂਐਂਸੀ ਮੀਨਸ ਕਿੰਨੀ ਕੁ ਤੁਹਾਡੀ ਐਬਿਲਿਟੀ ਹੈ ਇੰਗਲਿਸ਼ ਨੂੰ ਬੋਲਣ ਦੀ ਐਟ ਅ ਨੋਰਮਲ ਸਪੀਡ, in a natural way, means when you speak in English, the listener should have more interest in your speech. And ਇਹ ਤਾਂ ਹੀ possible ਹੈ ਜੇ ਤੁਸੀਂ linking words use ਕਰਦੇ ਹੋ while speaking, or ਆਪਣੀ tone ਨੂੰ ਨੈਚੁਰਲ ਰੱਖਦੇ ਹੋ, ਰਾਈਟ। ਬਟ ਜੇ ਤੁਸੀਂ ਫਲੂਐਂਸੀ ਨੂੰ ਕਵਰ ਅਪ ਨਹੀਂ ਕਰਦੇ ਦੈਨ ਯੋਰ ਆਲ ਸਪੀਚ ਸਾਊਂਡਸ ਡਲ, ਰਾਈਟ। ਹੁਣ ਮੈਂ ਦੱਸਦੀ ਹਾਂ ਕਿ what is coherence. It means there should be a logic in your spoken words, okay? Means ਜੋ ਵੀ ਤੁਸੀਂ ਬੋਲ ਰਹੇ ਹੋ ਉਸ ਦਾ ਮੀਨਿੰਗ ਕਲੀਅਰ ਹੋਣਾ ਚਾਹੀਦਾ ਹੈ। ਇੱਦਾਂ ਨਹੀਂ ਕਿ ਬਸ ਤੁਸੀਂ ਨੋਨ ਸਟਾਪ ਬੋਲੀ ਜਾ ਰਹੇ ਹੋ ਅਤੇ ਤੁਹਾਡੀ ਸਪੀਚ ਦਾ ਨਾ ਕੋਈ ਸਿਰ ਹੈ ਅਤੇ ਨਾ ਹੀ ਕੋਈ ਪੈਰ, ਰਾਈਟ। ਇਨ ਕੱਟ ਸ਼ਾਰਟ, ਜੋ ਵੀ ਬੋਲੋ ਬਹੁਤ ਹੀ ਧਿਆਨ ਅਤੇ ਇਫੈਕਟਿਵ ਸਲੀਕੇ ਨਾਲ ਬੋਲੋ। ਇਹ ਸਾਰੇ ਨਾਊਨਸ, ਪ੍ਰੋਨਾਊਨਸ, ਇੰਟੋਨੇਸ਼ਨ ਸਭ ਕੋਹੀਰੈਂਸ ਵਿੱਚ ਸ਼ਾਮਿਲ ਹਨ। ਲੈਕਸੀਕਲ ਰਿਸੋਰਸ ਜਾਂ ਇੰਗਲਿਸ਼ ਲੈਂਗੁਏਜ ਵਿੱਚ ਗੁੱਡ ਕਮਾਂਡ ਅਚੀਵ ਕਰਨ ਲਈ ਤੁਹਾਡਾ ਲੈਕਸੀਕਲ ਰਿਸੋਰਸ ਕਾਫੀ ਵਧੀਆ ਹੋਣਾ ਚਾਹੀਦਾ ਹੈ। ਲੈਕਸੀਕਲ ਰਿਸੋਰਸ ਦਾ ਮਤਲਬ ਹੈ ਕਿ ਤੁਹਾਨੂੰ ਸਿਚੁਏਸ਼ਨ ਦੇ ਅਕੋਰਡਿੰਗ ਸੂਟੇਬਲ ਵਰਡਸ ਫਿਟ ਕਰਨੇ ਆਉਣੇ ਚਾਹੀਦੇ ਹਨ।
so that one's meaning, emotion, and viewpoint can be expressed properly. Next one is grammatical range and accuracy. Grammatical accuracy can be explained as the appropriate and correct use of grammar while speaking. For example, the use of proper tenses, verb forms, prepositions, and articles, along with other rules of grammar while speaking, means ਇੰਗਲਿਸ਼ ਲੈਂਗੁਏਜ ਵਿੱਚ ਗੁੱਡ ਕਮਾਂਡ ਅਚੀਵ ਕਰਨ ਦੇ ਲਈ ਤੁਹਾਨੂੰ ਗ੍ਰਾਮਰ ਦੇ ਜਿੰਨੇ ਵੀ ਟੌਪਿਕ ਹਨ, ਟੈਂਸਸ, ਆਰਟੀਕਲਸ, ਪ੍ਰੈਪੋਜੀਸ਼ਨ, ਇਹਨਾਂ ਬਾਰੇ ਬਹੁਤ ਹੀ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ, ਰਾਈਟ ਫਰੈਂਡਸ? ਐਂਡ ਦ ਲਾਸਟ ਵਨ ਇਜ਼ ਪ੍ਰੋਨਾਂਸੀਏਸ਼ਨ, ਮੀਨਸ ਅੰਗਰੇਜ਼ੀ ਭਾਸ਼ਾ ਨੂੰ ਉਚਾਰਨ ਕਰਨ ਦਾ ਢੰਗ, ਰਾਈਟ? ਹਾਊ ਡੂ ਯੂ ਸਪੀਕ? I mean, your ability to speak clearly. ਤੁਹਾਡਾ ਹਰ ਇੱਕ word clear ਹੋਣਾ ਚਾਹੀਦਾ ਹੈ so that the listener doesn't have to make special efforts to understand the speech. Means ਸੁਣਨ ਵਾਲੇ ਨੂੰ ਬਹੁਤ ਜ਼ਿਆਦਾ ਮਿਹਨਤ ਨਾ ਕਰਨੀ ਪਵੇ ਇਹ ਸਮਝਣ ਲਈ ਕਿ ਤੁਸੀਂ ਕੀ ਕਹਿ ਰਹੇ ਹੋ। ਐਂਡ ਆਈ ਐਮ ਡੈਮ ਸ਼ੋਰ ਕਿ ਮੈਂ ਜੋ ਕਹਿ ਰਹੀ ਹਾਂ ਉਹ ਤੁਹਾਨੂੰ ਬਹੁਤ ਹੀ ਕਲੀਅਰ ਕੱਟ ਵੇ ਨਾਲ ਸਮਝ ਆ ਰਿਹਾ ਹੈ। ਆ ਰਿਹਾ ਹੈ ਨਾ? That's very good. So friends, that's all about today's tutorial, ਜਿਸ ਵਿੱਚ ਮੈਂ ਤੁਹਾਨੂੰ ਦੱਸਿਆ ਹੈ ਇੰਗਲਿਸ਼ ਲੈਂਗੁਏਜ ਦੀ ਇੰਪੋਰਟੈਂਸ ਬਾਰੇ ਅਤੇ ਨਾਲ ਹੀ ਕਈ ਅਜਿਹੇ ਰੂਲਸ ਐਂਡ ਗਾਈਡਲਾਈਨਸ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਵੀ ਬਹੁਤ ਹੀ ਵਧੀਆ ਇੰਗਲਿਸ਼ ਬੋਲ ਸਕਦੇ ਹੋ, ਸੁਣ ਸਕਦੇ ਹੋ, ਲਿਖ ਸਕਦੇ ਹੋ ਅਤੇ ਪੜ੍ਹ ਸਕਦੇ ਹੋ। And I'm sure you all guys have been enjoyed today's tutorial, and now it's time for subscribe our channel and please press the bell icon ताकि next video ਦੀ notification ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। Now this is Deep, your friend, signing off here, and you all guys just keep smiling, learning and watching Global Gyan. Thanks a lot.